ਵਧੀਆ ਗੱਲ ਲੈ ਬਈ ਅਸੀਂ ਚੱਲੇ ਆ ਆਨੰਦਪੁਰ ਸਾਹਿਬ ਤੇ ਮੁੰਡੇ ਆਪਣੇ ਸਾਰੇ ਤਿਆਰ ਨੇ ਆ ਵੇਖੋ ਬਈ ਸਾਡੇ ਨਾ ਬੈਰਿੰਗ ਬੁਰਿੰਗ ਵਿਖਾ ਲਈਏ ਟਰਾਲੇ ਨੇ ਕਰਤੇ ਉਲਟੀ ਤੇ ਹੁਣ ਅਸੀਂ ਚੱਲੇ ਆਨੰਦਪੁਰ ਨੂੰ ਤੇ ਬਸ ਫਿਰ ਸੰਗਤਾਂ ਚੱਲੀਆਂ ਆਨੰਦਪੁਰ ਤੇ ਠੀਕ ਹੈ ਬਾਈ ਉੱਥੇ ਨਾ ਹੁਣ ਸਾਰਾ ਤੁਹਾਨੂੰ ਵਿਖਾਵਾਂਗੇ ਫਿਰ ਹੋਰ ਵੀ ਸੰਗਤੋ ਠੀਕ ਹੋ ਸਾਰੇ ਅੱਛੇ ਹੋ ਕੁਲਫੀ ਖਵਾ ਕੇ ਲਿਆਵਾਂ ਚਰਨਿਆ ਤੈਨੂੰ ਕੁਲਫੀ ਖਵਾਵਾਂ ਚੱਲ ਬਾਈ ਚੱਲ ਲੈ ਬਾਈ ਫਿਲਟਰ ਕੱਢਤੇ ਹੁਣ ਲੱਖੇ ਨੇ ਪਾੜ ਤੇ ਫਿਲਟਰ ਸੁੱਟੋ ਟਰਾਲੀ 'ਚ ਚਰਨੇ ਸੁੱਟ ਟਰਾਲੀ 'ਚ ਚੱਲ ਕੋਈ ਨੀ ਫਿਲਟਰ ਕੱਢਤੇ ਭਰਾਵਾ ਹੁਣ ਸਿੱਧਾ ਚੱਲੂਗਾ ਤੇ ਵੇਖੋ ਹੁਣ ਕੱਢਦੇ ਪੰਬੂ ਅਸੀਂ ਇਹਦੇ 3000 ਤੋਂ ਉੱਤੇ 6000 RPM ਲੈ ਬਈ ਸੰਗਤਾਂ ਖੜੀਆਂ ਇੱਥੇ ਕਿਉਂ ਵੀ ਮੁੰਡਿਓ ਛਿੜਕੇ ਤੇ ਹੋ ਗਏ ਕੱਪੜੇ ਸੁੱਕਣੇ ਪਾਈ ਜਾ ਰਹੇ ਆ ਰਾਹ 'ਚ ਕੰਮ ਹੁੰਦੇ ਪਏ ਸਾਰੇ ਦੋਨੇ ਹੱਥਾਂ ਖੇਡਾਂ ਸਾਡੇ ਨਾਲ ਭਰਾਵਾ ਇੱਕ ਚੋਟ ਹੋ ਗਈ ਸਾਡਾ ਹੋ ਗਿਆ ਟਾਇਰ ਖੁਸ ਆਹ ਪਏ ਟਾਇਰ ਆਹ ਅਸੀਂ ਕੰਮ ਕਰਾਉਣੇ ਪਏ ਹਾਂ ਇੰਜੋਏਮੈਂਟ ਚੱਲਦਾ ਮੁੰਡਿਆਂ ਦਾ ਲੈ ਵੀ ਮਿੱਤਰੋ ਸਰਸੇ ਪਹੁੰਚ ਗਏ ਥੋੜੀ ਜਿਹੀ ਪ੍ਰੋਬਲਮ ਤੋਂ ਬਾਅਦ ਸੈੱਟ ਸੁੱਟ ਕਰਾ ਕੇ ਤੇ ਹੁਣ ਸੰਗਤਾਂ ਫਿਰ ਟਾਪੋ ਟਾਪ ਜਾ ਰਹੀਆਂ ਬਈ ਆ ਵੀ ਸੰਗਤਾਂ ਆਉਂਦੇ ਨਜ਼ਾਰੇ ਓਏ ਕਿਆ ਕੇ ਪੰਜਾਬ ਚ ਵੜਦੀ ਟੈਂਕੀ ਭਰਾਵਾਂਗੇ ਚੰਗਾ ਹਾਂ ਡਰਾਮ ਹੋਰ ਭਰਾ ਲਾਂਗੇ ਲੈ ਵੀ ਮੁੰਡਾ ਖਿੱਚੀ ਦਰਿਆ ਆਉਂਦਾ ਆ ਲੈ ਤੂੰ ਲੈ ਵੀ ਮੁੰਡੇ ਸਰਦੂਲਗੜ੍ਹ ਪਹੁੰਚ ਗਏ ਆਪਾਂ ਤੇ ਹੁਣ ਵੇਖੋ ਅੱਗੇ ਕਿੱਥੇ ਜਾ ਗਏ ਰਾਤ ਨੂੰ ਅਸੀਂ ਰੈਸਟ ਕਰਦੇ ਹਾਂ ਮਾਨਸਾ ਜਾਂ ਬਰਨਾਲਾ ਕਰਾਂਗੇ ਫਿਰ ਬਰਨਾਲੇ ਚਾਂਸ ਹੈ ਤੇ ਵਿੱਚ ਹੀ ਰਾਤੋ ਰਾਤ ਚੱਲਣ ਦਾ ਪ੍ਰੋਗਰਾਮ ਹੈ ਮੈਂ ਤਾਂ ਹੀ ਤਾਂ ਹੁਣ ਲੱਖੇ ਨੂੰ ਫੜਾ ਤਾ ਟਰੈਡ ਮੈਂ ਬਰਨਾਲੇ 'ਤੇ ਹੀ ਪਹੁੰਚਾ ਦੇਣਾ ਅੱਗੇ ਫਿਰ ਆਪਾਂ ਲਾ ਦਾਂਗੇ ਸਿਰੇ ਮੁੰਡੇ ਪੂਰੀ ਫੁਕਰੀ ਵਿਖਾਉਂਦੇ ਪਏ ਆ ਟਰੈਡ ਤੋਂ ਬਈ ਪੰਪਲਿਆ ਲੱਖੇ ਪੰਪਲੇ ਉਹ ਲੱਖੇ ਪੰਪਲੇ ਟੈਂਕੀ ਫ੍ਰੀ 'ਚ ਭਰ ਦੇਵਾਂਗੇ ਮਰਦ ਤਾਂ ਅਸੀਂ ਲੈ ਵੀ ਮਾਮਿਆਂ ਨੇ ਰੋਕ ਲਿਆ ਸੀ ਸਾਨੂੰ ਆ ਲੱਖਾਂ ਨੀ ਟਰੈਡ ਚ ਲੈ ਜਾਂਦਾ ਡੈਕ ਦੀ ਫੁੱਲ ਵਾਹ ਛੱਡੀ ਹੋਈ ਸੀ ਇਹ ਰੂਲਾਂ ਦੇ ਮੁਤਾਬਿਕ ਗਲਤ ਕਰ ਰਿਹਾ ਹੈ ਨਾ ਮਾਮਾ ਜੀ ਉਹ ਮਾਮਾ ਜੀ ਆਈ ਐਮ ਰਾਈਟ ਔਰ ਰੋਂਗ ਬੋਰੇ ਬਾਈ ਤੂੰ ਦੱਸ ਰਾਈਟ ਹੈ ਨਾ ਮੈਂ ਮੰਡੀਰ ਕੰਬਣ ਕੁੰਬਣ ਚੱਕਣ ਲੱਗ ਗਈ ਭਰਾਵਾ ਸਾਰਾ ਲੈ ਵੀ ਸੰਗਤ ਪੀਣ ਲੱਗ ਗਈ ਚਾਹ ਤੂੰ ਪੀ ਕੇ ਚਾਲੇ ਪਾਉਂਦੇ ਹਾਂ ਅਸੀਂ ਫਿਰ ਇੱਥੋਂ ਆਇਆ ਗੱਲੂ ਆ ਗੱਲੂ ਓਏ ਗੱਲੂ ਮੱਲੂ ਓਏ ਲੈ ਬਈ ਅਸੀਂ ਪਟਿਆਲੇ ਪਹੁੰਚਣ ਵਾਲੇ ਆ ਵੀਰ ਮੇਰਿਓ
ਲੈ ਵੀ ਅਸੀਂ ਟਰੈਕ ਠਾਲਤਾ ਉੱਥੇ ਤੇ ਅਸੀਂ ਆ ਗਏ ਗੁਰੂ ਘਰ ਰਸਤੇ ਦੇ ਵਿੱਚ ਹਾਂ ਪਟਿਆਲੇ ਲਾਗੇ ਪਰਮੇਸ਼ਵਰ ਦੁਆਰ ਵਾਹ ਬਈ ਵਾਹ ਕਿਆ ਹੈ ਪਰਮੇਸ਼ਵਰ ਦੁਆਰ ਵਾਹ ਕੀ ਸੀਨ ਵੇਖੋ ਬਈ ਇੱਥੋਂ ਦਾ ਗੁਰੂ ਘਰ ਵੇਖੋ ਬਈ ਸਤਨਾਮ ਸ਼੍ਰੀ ਵਾਹਿਗੁਰੂ ਬਾਬਾ ਵਾਹ ਜੀ ਵਾਹ ਵਾਹ ਜੀ ਵਾਹ ਅਸੀਂ ਖੜੇ ਹਾਂ ਬਈ ਪਰਮੇਸ਼ਵਰ ਦੁਆਰ ਦੇ ਵਿੱਚ ਅਤੇ ਇੱਥੇ ਫੁੱਲ ਦੇਖੋ ਕਿੰਨੇ ਸੋਹਣੇ ਗੇਂਦੇ ਦੇ ਲੱਖਾ ਲੱਖਾ ਫੜ ਲਾ ਉਹ ਗੱਡੀ ਨੂੰ ਫੜਦਾ